ਓਲੰਪਿਕਸ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਇਤਿਹਾਸ ਰਚਣ ਵਾਲੇ ਪਾਕਿਸਤਾਨ ਦੇ ਖਿਡਾਰੀ ਅਰਸ਼ਦ ਨਦੀਮ ਦੀ ਚਰਚਾ ਅੱਜ ਪੂਰੀ ਦੁਨੀਆ ਵਿੱਚ ਹੋ ਰਹੀ ਹੈ, ਪਰ ਉਸ ਦੇ ਸੰਘਰਸ਼ ਦੀ ਕਹਾਣੀ ਬੇਹੱਦ ਦੁਖਦਾਈ ਹੈ ਕਿ ਕਿਵੇਂ ਉਸਨੇ ਸਟਰਗਲ ਕੀਤੀ। ਇੱਕ ਬੇਹੱਦ ਗਰੀਬ ਪਰਿਵਾਰ ਦੇ ਨਾਲ, ਸਧਾਰਨ ਪਰਿਵਾਰ ਦੇ ਨਾਲ ਸੰਬੰਧਿਤ ਇਸ ਨੌਜਵਾਨ ਦਾ ਪਿਤਾ ਮਜ਼ਦੂਰੀ ਕਰਦਾ ਸੀ ਤੇ ਉਹ ਇਸ ਦੀ ਟ੍ਰੇਨਿੰਗ ਦਾ ਖਰਚਾ ਵੀ ਨਹੀਂ ਚੁੱਕ ਸਕਦਾ ਸੀ ਕਿਉਂਕਿ ਪਰਿਵਾਰ ਦਾ ਗੁਜ਼ਾਰਾ ਬੇਹੱਦ ਮੁਸ਼ਕਿਲ ਦੇ ਨਾਲ ਚੱਲਦਾ ਸੀ। ਅਰਸ਼ਦ ਨਦੀਮ ਦੇ ਪਿਤਾ ਨੇ ਦੱਸਿਆ ਕਿ ਕਿਵੇਂ ਪੂਰੇ ਪਿੰਡ ਨੇ ਮਿਲ ਕੇ ਉਸ ਦੇ ਲਈ ਚੰਦਾ ਇਕੱਠਾ ਕੀਤਾ ਤੇ ਉਸ ਦੀ ਟ੍ਰੇਨਿੰਗ ਦਾ ਖਰਚਾ ਚੁੱਕਿਆ। ਇੰਨਾ ਹੀ ਨਹੀਂ, ਕਈ ਸਾਲ ਤੱਕ ਅਰਸ਼ਦ ਨਦੀਮ ਇੱਕ ਡੈਮੇਜ ਹੋਏ ਇੱਕ ਪੁਰਾਣੇ ਭਾਲੇ ਦੇ ਨਾਲ ਜੈਵਲਿਨ ਦੇ ਨਾਲ ਪ੍ਰੈਕਟਿਸ ਕਰਦਾ ਰਿਹਾ ਅਤੇ ਉਸਨੇ ਸੋਸ਼ਲ ਮੀਡੀਆ ਦੇ ਉੱਤੇ ਇੱਕ ਵਾਰ ਪੋਸਟ ਪਾਈ ਕਿ ਉਸਨੇ ਇੰਟਰਨੈਸ਼ਨਲ ਲੈਵਲ ਦਾ ਜੈਵਲਿਨ ਖਰੀਦਣਾ ਹੈ, ਉਸ ਦੀ ਮਦਦ ਕੀਤੀ ਜਾਵੇ। ਤਾਂ ਇਸ ਹੱਦ ਤੱਕ ਉਹ ਸਧਾਰਨ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਅਰਸ਼ਦ ਨਦੀਮ, ਜਿਸਨੇ ਹੁਣ ਇਤਿਹਾਸ ਰਚ ਦਿੱਤਾ ਹੈ, ਦੁਨੀਆ ਭਰ ਦੇ ਵਿੱਚ ਲੋਹਾ ਮਨਵਾਇਆ ਅਤੇ ਓਲੰਪਿਕਸ ਦੇ ਵਿੱਚ ਜੈਵਲਿਨ ਥਰੋ ਦੇ ਵਿੱਚ ਗੋਲਡ ਮੈਡਲ ਜਿੱਤ ਲਿਆ। ਓਲੰਪਿਕਸ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਇਤਿਹਾਸ ਰਚਣ ਵਾਲੇ ਅਰਸ਼ਦ ਨਦੀਮ ਕੋਲ ਕਿਸੇ ਵੇਲੇ ਜੈਵਲਿਨ ਖਰੀਦਣ ਲਈ ਵੀ ਪੈਸੇ ਨਹੀਂ ਸੀ। ਪਿਤਾ ਮੁਹੰਮਦ ਅਸ਼ਰਫ ਮਜ਼ਦੂਰੀ ਕਰਕੇ ਪੂਰਾ ਪਰਿਵਾਰ ਪਾਲਦੇ ਸਨ ਅਤੇ ਘਰ ਦੇ ਖਰਚੇ ਦੇ ਨਾਲ ਨਾਲ ਉਹ ਨਦੀਮ ਦੀ ਟ੍ਰੇਨਿੰਗ ਦਾ ਖਰਚਾ ਨਹੀਂ ਚੁੱਕ ਸਕਦੇ ਸੀ ਅਤੇ ਪੂਰੇ ਪਿੰਡ ਨੇ ਮਿਲ ਕੇ ਅਰਸ਼ਦ ਨਦੀਮ ਦੀ ਟ੍ਰੇਨਿੰਗ ਲਈ ਪੈਸੇ ਇਕੱਠੇ ਕੀਤੇ। ਆਰਥਿਕ ਤੰਗੀ ਕਾਰਨ ਉਹ ਪੁਰਾਣੇ ਜੈਵਲਿਨ ਨਾਲ ਹੀ ਖੇਡਦਾ ਰਿਹਾ। ਕਈ ਸਾਲ ਤੱਕ ਇੰਟਰਨੈਸ਼ਨਲ ਲੈਵਲ ਦਾ ਨਵਾਂ ਜੈਵਲਿਨ ਨਹੀਂ ਖਰੀਦ ਸਕਿਆ ਅਤੇ ਪੁਰਾਣੇ ਜੈਵਲਿਨ ਨਾਲ ਹੀ ਪ੍ਰੈਕਟਿਸ ਕਰਦਾ ਰਿਹਾ ਅਰਸ਼ਦ ਨਦੀਮ। ਸੋਸ਼ਲ ਮੀਡੀਆ ਤੇ ਉਸਨੇ ਪੋਸਟ ਪਾ ਕੇ ਨਵਾਂ ਜੈਵਲਿਨ ਖਰੀਦਣ ਲਈ ਮਦਦ ਮੰਗੀ ਸੀ। ਪਾਕਿਸਤਾਨ ਦੇ ਲਹਿੰਦੇ ਪੰਜਾਬ ਦੇ ਪਿੰਡ ਮੀਆਂ ਚੰਨੂ ਇਲਾਕੇ ਦੇ ਨਾਲ ਸੰਬੰਧ ਰੱਖਦਾ ਹੈ ਅਰਸ਼ਦ ਨਦੀਮ ਅਤੇ ਉਸਨੇ ਓਲੰਪਿਕਸ ਦੇ ਵਿੱਚ 92.97 ਮੀਟਰ ਦੂਰੀ ਤੇ ਸਭ ਤੋਂ ਲੰਬਾ ਥਰੋ ਸੁੱਟ ਕੇ ਨਵਾਂ ਰਿਕਾਰਡ ਬਣਾ ਦਿੱਤਾ ਹੈ। ਹਾਲਾਂਕਿ ਬੀਜਿੰਗ ਓਲੰਪਿਕ ਚ ਨਾਰਵੇ ਦੇ ਐਂਡਰੀਓਸ ਦੇ ਨਾਂ ਸੀ 90.57 ਮੀਟਰ ਦਾ ਰਿਕਾਰਡ ਅਤੇ ਪਾਕਿਸਤਾਨ ਦੇ ਇਤਿਹਾਸ ਚ ਪਹਿਲੀ ਵਾਰ ਓਲੰਪਿਕਸ ਚ ਕਿਸੇ ਖਿਡਾਰੀ ਨੇ ਵਿਅਕਤੀਗਤ ਖੇਡ ਦੇ ਵਿੱਚ ਗੋਲਡ ਮੈਡਲ ਜਿੱਤਿਆ ਹੈ। 27 ਸਾਲ ਦਾ ਅਰਸ਼ਦ ਨਦੀਮ ਪਾਕਿਸਤਾਨ ਦਾ ਪਹਿਲਾ ਅਜਿਹਾ ਅਥਲੀਟ ਹੈ ਜਿਸਨੇ ਫਰਾਂਸ ਦੇ ਪੈਰਿਸ ਓਲੰਪਿਕ 2024 ਚ ਭਾਗ ਲੈਣ ਵਾਲੇ 7 ਅਥਲੀਟਾਂ ਦੇ ਵਿੱਚੋਂ ਜੈਵਲਿਨ ਥਰੋ ਇਵੈਂਟ ਦੇ ਫਾਈਨਲ ਲਈ ਕੁਆਲੀਫਾਈ ਕੀਤਾ। ਜੈਵਲਿਨ ਥਰੋ ਇਵੈਂਟ ਦੇ ਫਾਈਨਲ ਚ 92.97 ਮੀਟਰ ਦੇ ਸ਼ਾਨਦਾਰ ਥਰੋ ਨਾਲ ਨੀਰਜ ਚੋਪੜਾ ਸਮੇਤ ਸਾਰਿਆਂ ਨੂੰ ਚੌਂਕਾ ਦਿੱਤਾ ਅਤੇ ਪਾਕਿਸਤਾਨ ਦੇ ਲਈ ਗੋਲਡ ਮੈਡਲ ਜਿੱਤਿਆ ਅਤੇ ਨਾਲ ਹੀ ਓਲੰਪਿਕ ਚ ਪਾਕਿਸਤਾਨ ਦੇ ਲਈ ਇਤਿਹਾਸ ਰਚ ਦਿੱਤਾ। ਪਾਕਿਸਤਾਨ ਨੇ 32 ਸਾਲ ਬਾਅਦ ਓਲੰਪਿਕ ਮੈਡਲ ਜਿੱਤਿਆ ਹੈ ਜੋ ਅਰਸ਼ਦ ਨਦੀਮ ਨੇ ਪਾਕਿਸਤਾਨ ਦੀ ਝੋਲੀ ਪਾਇਆ ਹੈ। ਤਾਂ ਤੁਸੀਂ ਸੁਣੀ ਅਰਸ਼ਦ ਨਦੀਮ ਦੀ ਕਹਾਣੀ ਕਿ ਕਿਵੇਂ ਉਸਨੇ ਸੰਘਰਸ਼ ਕਰਕੇ ਪੂਰੀ ਦੁਨੀਆ ਦੇ ਵਿੱਚ ਆਪਣਾ ਲੋਹਾ ਮਨਵਾਇਆ ਹੈ ਅਤੇ ਪਾਕਿਸਤਾਨ ਦੇ ਲਈ ਗੋਲਡ ਮੈਡਲ ਜਿੱਤਿਆ ਹੈ ਅਤੇ ਇਕਲੌਤਾ ਗੋਲਡ ਮੈਡਲ ਪਾਕਿਸਤਾਨ ਨੂੰ ਵਿਅਕਤੀਗਤ ਖੇਡ ਦੇ ਵਿੱਚ ਅਰਸ਼ਦ ਨਦੀਮ ਦੇ ਰੂਪ ਚ ਮਿਲਿਆ ਅਤੇ ਉਸਨੇ 92.97 ਦਾ ਲੰਬਾ ਥਰੋ ਕਰਕੇ ਰਿਕਾਰਡ ਵੀ ਬਣਾ ਦਿੱਤਾ ਹੈ। ਓਲੰਪਿਕਸ ਦੇ ਵਿੱਚ ਹੁਣ ਇਹ ਰਿਕਾਰਡ ਉਸ ਦੇ ਨਾਂ ਹੋ ਗਿਆ ਹੈ।